जी हाँ, नाभा जेल ब्रेक मामला सामने आने तो बाद गवांडी सूबियां च वी जेलां सुरक्षा के इंतजामां ते नज़र रखी जाण लगी है। जम्मू कश्मीर दियां जेलां दी सुरक्षा वधा दित्ती गई है ते खामियां नूं छेती दूर करन दी गल कीती जा रही है। पंजाब दे नाभा जेल ब्रेक तो बाद जम्मू कश्मीर दियां जेलां च वी सुरक्षा दे सख्त इंतजाम कीते जा रहे ने। राजौरी जेल का मुआयना करने तो बाद डीजीपी एस के मिश्र ने खुद कहा कि जेल दियां व्यवस्थां नूं जल्द ही दुरुस्त किया जाएगा और अधिकारियों नूं भी हर वक्त मुस्तैद रहने के हुक्म दिए गए ने। रिक्वायरमेंट्स और प्रिजन में जो इनमेट्स रहे हैं ये लोग का बारे जानकारी लेना और कैजुअल इंस्पेक्शन करना, इसीलिए हम इधर आए हैं। रूटीन विजिट। उत्थे डीजीपी ने दस्सिया कि पंजाब दी नाभा जेल च होई घटना तो बाद जम्मू कश्मीर दियां सारियां जेलां च सुरक्षा व्यवस्था वधाउण दे हुकम दित्ते गए ने। प्रशासन दा दावा है कि घाटी दियां सारियां जेलां च हाई सिक्योरिटी है जिस नूं भेद पाना आसान नहीं। मैं वो जेल ब्रेक होने का बाद एंटायर जेएंडके का जो प्रिजन से हम इसी सिक्योरिटी टाइट किए हैं, हमारा सब जेल कश्मीर और जम्मू में इसको पैरामिलिट्री फोर्स गार्ड करते हैं, बहुत हाई लेवल सिक्योरिटी है, वी हैव ऑल मॉडर्न गैजेट्स। पंजाब दी नाभा जेल ब्रेक ने सारे सरहदी सूबियां दी पुलिस अते सरकार नूं सख्त च लियांदा सी, क्योंकि नाभा जेल नूं देश दी बेहतरीन सुरक्षा वाली जेलां च गिणिया जांदा है, जिस दी सुरक्षा च सन लगा के छे कैदियां नूं आसानी नाल फरार करा लिया गया सी। रिपोर्ट ज़ी मीडिया जम्मू। रुख अगली खबर दा करदे आं, जो कि फाजिलका तों। 1971 ਦੇ ਭਾਰਤ ਪਾਕਿਸਤਾਨ ਜੰਗ ਦੀਆਂ ਯਾਦਾਂ ਹਰ ਕਿਸੇ ਦੇ ਜ਼ਿਹਨ ਦੇ ਵਿੱਚ ਦਫ਼ਨ ਨੇ ਅਤੇ ਹਰ ਸਾਲ 3 ਦਸੰਬਰ ਆਉਂਦੇ ਹੀ ਇਹ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ, ਖਾਸ ਕਰਕੇ ਫਾਜ਼ਿਲਕਾ ਵਾਸੀ ਉਸ ਵੇਲੇ ਦੀਆਂ ਤਸਵੀਰਾਂ ਸ਼ਾਇਦ ਹੀ ਭੁੱਲ ਸਕਣ। ਭਾਰਤ ਪਾਕਿਸਤਾਨ ਦੀ ਸਰਹੱਦ ਤੇ ਵਸੇ ਪੰਜਾਬ ਦੇ ਫਾਜ਼ਿਲਕਾ ਦੇ ਲੋਕਾਂ ਦੇ ਦਿਲਾਂ 'ਚ ਇੱਕ ਵਾਰ ਫਿਰ ਤੋਂ 1971 ਦੀ ਜੰਗ ਦੀਆਂ ਖੌਫਨਾਕ ਯਾਦਾਂ ਤਾਜ਼ਾ ਹੋ ਉੱਠੀਆਂ ਨੇ। ਵਜ੍ਹਾ 3 ਦਸੰਬਰ। जी हाँ, वही तारीख जदों दोवां देशां दरमियान 14 दिनों का खतरनाक युद्ध शुरू हो गया सी। पाकिस्तान ने अटैक कर दिता इंडिया ते, ते अपने जी पहले घंटे च ही उसने कुछ मोर्चे अपने कवर कर लाए ते साडी फौज ने उन्हें छुड़ाने लई बड़ी कोशिश की, कुछ मोर्चे छुड़ाए भी गए, बाकी जी कुछ साढ़े पिंड जिहड़े सी ਉਹ ਪਾਕਿਸਤਾਨ ਨੇ ਮਤਲਬ ਘੇਰੇ 'ਚ ਆ ਗਏ ਸੀ। ਅਸੀਂ ਨਹੀਂ ਚਾਹੁੰਦੇ ਵੀ ਇਹ ਜਿਹਾ ਟਾਈਮ ਫਿਰ ਵੀ ਸਾਡੇ 'ਤੇ ਕੋਈ ਆਵੇ। 3 ਦਸੰਬਰ 1971 ਉਹ ਰਾਤ ਜਦ ਮੈਂ ਆਪਣੇ ਕਮਰੇ ਮੇ ਬੈਠਾ ਪੜ੍ਹਾਈ ਕਰ ਰਿਹਾ ਥਾ, ਅਚਾਨਕ ਧਮਾਕੇ ਹੋਏ ਔਰ ਧਮਾਕੇ 'ਚ ਖਿੜਕੀਆਂ ਹਿੱਲਣ ਲੱਗੀ, ਤੋ ਬਾਹਰ ਆ ਕੇ ਦੇਖਿਆ ਤਾਂ ਉੱਪਰ ਗੋਲੇ ਜੋ ਹੈ ਆਕਾਸ਼ ਮੇਂ ਆ ਰਹੇ ਜਾ ਰਹੇ ਥੇ, ਤੋ ਉਸਕੇ ਬਾਅਦ ਵੈਸਾ ਮੈਂ ਘਬਰਾਟ ਹੋ, ਮੇਰੇ ਖਾਣਾ ਤਿਆਰ ਹੋ ਰਿਹਾ ਥਾ, ਖਾਣਾ ਬੀਚ ਮੇਂ ਛੋੜ ਕੇ ਸਾਰੇ ਪਰਿਵਾਰ ਸਹਿਤ ਗੱਠੇ ਨਿਕਲੇ और ऐसे शहर के लोग भी सभी निकल गए और 2 घंटे बाद हमारा फाइट का शहर खाली हो गया था। युद्ध खत्म होने तो बाद जाट रेजिमेंट ने शूरवीर सैनिकों के सम्मान च पिंड आसफवाला 90 फुट चौड़ी चिता बना के उनका समूहिक अंतिम संस्कार किया गया सी। वो पवित्र जगह अज आसफवाला समाधि के नाम नाल जानी जाती है, जिथे लोग शरदा नाल अपना सिर चुकाते हैं। उस फोर्स में जो पाकिस्तान हमारे देश के अंदर लेकर आया था, उसमें एक ब्रिगेड ग्रुप यानी जिसमें तकरीबन 3,000 के करीब जवान होते हैं और एक रेजिमेंट प्लस स्क्वाड्रन यानी 60 टैंक लेकर उन्होंने लोंगेवाला की तरफ चढ़ाई की थी और हमारे ऊपर जो हमारी पोस्ट थी लोंगेवाला, जहाँ पर कि पंजाब रेजिमेंट की 23 पंजाब कि अल्फा कंपनी तैनात थी, उसके ऊपर हमला किया था। हुण तो 46 साल पहला 3 दसंबर 1971 ਨੂੰ ਜਦੋਂ ਪਾਕਿਸਤਾਨ ਨੇ ਭਾਰਤ ਤੇ ਹਮਲਾ ਬੋਲਿਆ ਸੀ ਤਾਂ ਫਾਜ਼ਿਲਕਾ ਪੂਰੀ ਤਰ੍ਹਾਂ ਨਾਲ ਉਜੜ ਗਿਆ ਸੀ, ਪਰ ਜਦੋਂ ਭਾਰਤੀ ਫੌਜ ਦੇ ਜਾਂਬਾਜ਼ ਜਵਾਨਾਂ ਨੇ ਆਪਰੇਸ਼ਨ ਰੇਲਾ ਸ਼ੁਰੂ ਕੀਤਾ ਤਾਂ ਪਾਕਿਸਤਾਨੀ ਰੇਂਜਰਸ ਜ਼ਿਆਦਾ ਦੇਰ ਤੱਕ ਟਿਕ ਨਹੀਂ ਸਕੇ ਅਤੇ ਉੱਥੋਂ ਭੱਜ ਨਿਕਲੇ। ਸ੍ਰੀ ਨਾਗਪਾ, ਜ਼ੀ ਮੀਡੀਆ, ਫਾਲਕ। ਤੇ ਹੁਣ ਗੱਲ ਕਰਾਂਗੇ ਸਾਡੀ ਖਾਸ ਪੇਸ਼ਕਸ਼ ਯਾਨੀ ਕਿ ਮਿਸ਼ਨ ਸਿਕਿਉਰਿਟੀ ਅਲਰਟ ਦੀ।
ਦੀਨਾਨਗਰ ਚ ਪੁਲਿਸ ਥਾਣੇ ਤੇ ਹਮਲਾ, ਪਠਾਨਕੋਟ ਚ ਏਅਰਬੇਸ ਤੇ ਹਮਲਾ ਜਾਂ ਨਾਭਾ ਜੇਲ ਬ੍ਰੇਕ ਮਾਮਲਾ। ਹਰ ਥਾਂ ਦਹਿਸ਼ਤਗਰਦਾਂ ਤੇ ਮੁਲਜ਼ਮਾਂ ਨੇ ਫੌਜ ਤੇ ਪੁਲਿਸ ਦੀ ਵਰਦੀ ਦਾ ਇਸਤੇਮਾਲ ਕੀਤਾ ਤਾਂ ਜੋ ਕੋਈ ਉਨ੍ਹਾਂ ਤੇ ਸ਼ੱਕ ਨਾ ਕਰੇ। ਫੌਜ ਤੇ ਪੁਲਿਸ ਦੀ ਵਰਦੀ ਦੀ ਖੁੱਲ੍ਹੀ ਵਿਕਰੀ ਤੇ ਰੋਕ ਲਾਉਣ ਲਈ ਕੁਝ ਨੇਮ ਬਣਾਏ ਗਏ ਨੇ। ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਹਦਾਇਤਾਂ ਵੀ ਜਾਰੀ ਕੀਤੀਆਂ ਜਾਂਦੀਆਂ ਨੇ, ਪਰ ਬਾਵਜੂਦ ਇਸ ਦੇ ਸ਼ਰੇਆਮ ਫੌਜ ਤੇ ਪੁਲਿਸ ਦੀ ਵਰਦੀ ਵਿਕ ਰਹੀ ਹੈ। ਪਠਾਨਕੋਟ ਤੋਂ ਸਾਡੇ ਪੱਤਰਕਾਰ ਅਜੇ ਮਹਾਜਨ ਦੀ ਰਿਪੋਰਟ ਦੇਖੋ। आर्मी यूनिफॉर्म का शरेआम बाजारों में बिकना कई बड़े सवाल खड़े करता है। फौज की वर्दी का इस्तेमाल करके दहशतगर्द अपने नापाक मनसूबे नु अंजाम देते आए ने। दरअसल फौज की वर्दी विच दहशतगर्दां नु कोई पहचान नहीं पाता है, यही वजह के दहशतगर्द फौज की वर्दी का इस्तेमाल करते ने। दीनानगर दे विच पुलिस थाने ते होया दहशतगर्दी हमला होवे या फिर पठानकोट विच एयरबेस ते, दोवे ही थावां ते दहशतगर्दां ने फौज की वर्दी पा के ਦੇਸ਼ ਨੂੰ ਡੂੰਘੇ ਜ਼ਖਮ ਦਿੱਤੇ ਨੇ। ਇਨ੍ਹਾਂ ਹਮਲਿਆਂ ਦੇ ਬਾਅਦ ਕਈ ਵਾਰ ਇਹ ਸਵਾਲ ਉੱਠਿਆ ਕਿ ਬਾਜ਼ਾਰਾਂ ਦੇ ਵਿੱਚ ਵਿਕਣ ਵਾਲੀ ਫੌਜ ਦੀ ਵਰਦੀ ਤੇ ਰੋਕ ਕਿਵੇਂ ਲਾਈ ਜਾਏ। ਪ੍ਰਸ਼ਾਸਨ ਕਈ ਵਾਰ ਜੋ ਹੈ ਆਰਮੀ ਪੈਟਰਨ ਵੇਚਣੇ ਕੀ ਮਨਾਹੀ ਜੋ ਹੈ ਉਹ ਕਰ ਚੁੱਕਾ ਹੈ, ਲੇਕਿਨ ਫਿਰ ਵੀ ਸਿਵਲ ਮੈਂ ਆਰਮੀ ਪੈਟਰਨ ਕੀ ਕਈ ਚੀਜ਼ੇ ਜੋ ਹੈ ਉਹ ਲਗਾਤਾਰ ਵੇਚੀ ਜਾ ਰਹੀ ਹੈ। ਆਪ ਦੇਖ ਸਕਤੇ ਹੈ ਕਿ ਪਿੱਛੇ ਜੋ ਹੈ ਕਈ ਚੀਜ਼ਾਂ ਜੈਸੇ ਕਿ ਕੋਟ ਹੈ, ਬੈਗਸ ਹੈ, ਔਰ ਵੀ ਕਈ ਚੀਜ਼ੇ ਜੋ ਹੈ ਜੋ ਆਰਮੀ ਪੈਟਰਨ ਕੇ ਸਾਥ ਰਿਲੇਟਡ ਹੈ ਉਹ आम तौर पर उन पर मनाही है कि बाजार में खुलेआम नहीं बेच सकते, लेकिन फिर भी शहर में खुलेआम ये सारी चीज़ें जो हैं बेची जा रही हैं। बिल्कुल ठीक कह रहे हो जी, आर्मी यूनिफॉर्म या आर्मी इस तरह का समान बहुत सारिया दुकाना से आर्मी स्टोर वगैरह से आम दिखता है, तो ये प्रशासन अपनी शक्ति दिखाएगा या मना करेगा तो नैचुरली दुकानदार कोऑपरेट करेंगे। जो दुकानदारों को मना नहीं किया गया तो सीधी गल है भी वो तो बेचेंगे ना जी, उन्होंने रोजी रोटी एवं समान है। ਪਠਾਨਕੋਟ ਏਅਰਬੇਸ ਤੇ ਹੋਏ ਦਹਿਸ਼ਤਗਰਦੀ ਹਮਲੇ ਦੇ ਬਾਅਦ ਆਮ ਨਾਗਰਿਕਾਂ ਦੇ ਲਈ ਫੌਜ ਦੀ ਵਰਦੀ ਅਤੇ ਉਸ ਦੇ ਨਾਲ ਮਿਲਦੇ ਜੁਲਦੇ ਪਹਿਰਾਵਾ ਪਾਉਣ ਤੇ ਰੋਕ ਲਾ ਦਿੱਤੀ ਗਈ ਸੀ। ਫੌਜ ਨੇ ਦਹਿਸ਼ਤਗਰਦੀ ਹਮਲਿਆਂ ਤੋਂ ਬਚਣ ਅਤੇ ਦਹਿਸ਼ਤਗਰਦਾਂ ਦੇ ਨਾਲ ਮੁਕਾਬਲਾ ਕਰਨ ਦੇ ਲਈ ਹਦਾਇਤਾਂ ਜਾਰੀ ਕੀਤੀਆਂ ਸਨ। ਦੁਕਾਨਦਾਰਾਂ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਨਾਗਰਿਕਾਂ ਨੂੰ ਇਸ ਤਰ੍ਹਾਂ ਦੇ ਕੱਪੜੇ ਨਾ ਵੇਚਣ। ਹਦਾਇਤਾਂ ਦੇ ਮੁਤਾਬਕ ਫੌਜ ਦੀ ਵਰਦੀ ਦੇ ਨਾਲ ਮਿਲਦੇ ਜੁਲਦੇ ਕੱਪੜੇ ਵੇਚਣਾ ਅਤੇ ਖਰੀਦਣਾ ਕਾਨੂੰਨੀ ਜੁਰਮ ਹੈ। नहीं, हमने कहा हुआ है अगर ऐसा कुछ है, अगर आर्मी यूनिफॉर्म का मिसयूज कहीं भी हो तो हम उसके लिए कार्रवाई करने को तैयार हैं, लेकिन अभी ऐसा डीसी साहब की तरफ से कोई ऐसा ऑर्डर नहीं आया डिप्टी कमिश्नर की तरफ से कि ये आर्मी यूनिफॉर्म बेचना बैन है। फौज ते सुरक्षा दलों की वर्दी वेचण वाले दुकानदारों नु गाहक का पूरा ब्यौरा रखना होगा। दुकानदारों के लिए गाहक का पूरा ब्यौरा, नाम, पता, कंटैक्ट नंबर, किता अते पहचान पत्र रिकॉर्ड रखना जरूरी किया गया सी, पर सवाल यह है कि इन्हां नियमां दा पालन हो रहा है। अजय महाजन, जी मीडिया, पठानकोट। जे तुसी रात दे वेले मोबाइल चार्ज लगा के सोंदे हो तां खबर तुहाडे लई है। जी हां, रात विच मोबाइल चार्ज लगा के सोण वाले सावधान हो जाण क्योंकि यह खबर तुहाडे होश उड़ा सकती है। खबर मोहाली तों है जिथे मोबाइल बनया हादसे की वजह। ਜੇਕਰ ਤੁਸੀਂ ਆਪਣਾ ਮੋਬਾਈਲ ਚਾਰਜਿੰਗ ਤੇ ਲਗਾ ਕੇ ਸੌਂ ਜਾਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ ਕਿਉਂਕਿ ਇਹ ਖਬਰ ਤੁਹਾਡੀ ਜਾਨ ਦੇ ਦੁਸ਼ਮਣ ਬਣੇ ਮੋਬਾਈਲ ਤੋਂ ਤੁਹਾਨੂੰ ਬਚਾ ਲਵੇਗੀ। ਮੋਹਾਲੀ ਨੇੜੇ ਪਿੰਡ ਦਿਆਲਪੁਰਾ 'ਚ ਰਾਤ ਦੇ ਵਕਤ ਇੱਕ ਚਾਰਜ ਹੋ ਰਹੇ ਮੋਬਾਈਲ 'ਚ ਬਲਾਸਟ ਹੋ ਗਿਆ ਜਿਸ ਦੀ ਚਪੇਟ 'ਚ ਆਉਣ 'ਤੇ ਚਾਰ ਲੋਕ ਕਰੀਬ 90% ਤੱਕ ਅੱਗ ਵਿੱਚ ਝੁਲਸ ਗਏ। ਇਹ 90% ਚਾਂਸ ਹੈ, ਮਤਲਬ ਕਿ ਝੁਲਸ ਚੁੱਕੇ ਨੇ, ਡਾਕਟਰ ਬੋਲ ਰਹੇ ਨੇ, ਠੀਕ ਹੈ ਜੀ। ਹਰ ਜਦੋਂ ਮੈਨੂੰ ਭਰਾ ਨੇ ਫੋਨ ਕੀਤਾ ਕਹਿੰਦਾ ਵੀ ਘਰ ਅੱਗ ਲੱਗੀ ਹੈ, ਤੂੰ ਘਰ ਆ ਜਾ, ਇੰਨੇ ਨੂੰ ਉਹ ਸਾਰੇ ਉਹਨਾਂ ਨੂੰ ਲੈ ਚੁੱਕੇ ਸੀ ਹਸਪੀਟਲ। ਹਾਂਜੀ, ਪਰਿਵਾਰ ਦੇ ਮੈਂਬਰਾਂ ਦਾ ਇਹ ਵੀ ਕਹਿਣਾ ਕਿ ਮੋਬਾਈਲ ਚਾਈਨਾ ਮੇਡ ਸੀ, ਇਸ ਦੇ ਲਈ ਬੈਟਰੀ ਬਲਾਸਟ ਹੋਈ ਹੈ, ਜਦਕਿ ਪੁਲਿਸ ਇਸ ਨੂੰ ਸ਼ਾਰਟ ਸਰਕਟ ਦੇ ਐਂਗਲ ਤੋਂ ਦੇਖ ਰਹੀ ਹੈ। ਜਿਹੜਾ ਦਿਆਲਪੁਰਾ ਵਿੱਚ ਇੱਕੋ ਪਰਿਵਾਰ ਦੇ ਪੰਜ ਹੀ ਆ, ਤਿੰਨ ਉਹਦੀਆਂ ਬੇਟੀਆਂ ਅਤੇ ਇੱਕ ਉਹ ਆਪ ਅਤੇ ਉਹਦੇ ਘਰ ਵਾਲੀ, ਉਹ ਘਰ 'ਚ ਰਾਤ ਸੁੱਤੇ ਪਏ ਸੀ ਅਤੇ ਅਚਾਨਕ ਬਿਜਲੀ ਤਾਰ ਸ਼ਾਰਟ ਹੋ ਗਈ, ਉਹਨੂੰ ਅੱਗ ਲੱਗ ਗਈ ਅਤੇ ਜਿਹੜੇ ਉਹਦੇ ਸੀਗੇ ਕੁਛ ਖਾਸ ਰਿਸ਼ਤੇਦਾਰ ਉਹਨਾਂ ਨੇ ਆ ਕੇ ਉਹਨਾਂ ਨੂੰ ਅੰਦਰੋਂ ਕੱਢਿਆ। ਜੋ ਜਿਹੜੇ ਪੰਜੇ ਪਰਿਵਾਰ ਦੇ ਮੈਂਬਰ ਆ ਉਹ ਅਨਫਿੱਟ ਆ। ਰੁਕੀ ਹੋਈ ਕਮਰੇ ਦੀ ਘੜੀ, ਫਟੇ ਹੋਏ ਪਰਦੇ, ਵਿਗੜੇ ਹੋਏ ਕੱਪੜੇ ਅਤੇ ਬੱਚਿਆਂ ਦੇ ਖਿਡੌਣੇ, ਇਹ ਦੱਸਣ ਦੇ ਲਈ ਕਾਫੀ ਨੇ ਕਿ ਹਾਦਸਾ ਕਿੰਨਾ ਭਿਆਨਕ ਸੀ। ਅਜਿਹੀ ਜ਼ਰੂਰਤ ਇਸ ਗੱਲ ਦੀ ਹੈ ਕਿ ਇਲੈਕਟ੍ਰੋਨਿਕ ਗੈਜਟਸ ਦਾ ਇਸਤੇਮਾਲ ਕਰਦੇ ਵਕਤ ਸਾਵਧਾਨੀ ਵਰਤੋ ਅਤੇ ਸੌਣ ਤੋਂ ਪਹਿਲਾਂ ਆਫ ਜ਼ਰੂਰ ਕਰੋ। ਰਵਿੰਦਰ ਸਿੰਘ, ਜ਼ਿਮੀ, ਮੋਹਾਲੀ। ਤੇ ਹੁਣ ਗੱਲ ਕਰਾਂਗੇ ਮੌਸਮ ਦੀ।
ਮੌਸਮ ਦੇ ਮਿਜਾਜ 'ਚ ਅੱਜ ਵੀ ਗਰਮਾਹਟ ਦਾ ਰੁੱਖ ਜਾਰੀ ਰਿਹਾ। ਅੱਜ ਜਿੱਥੇ ਦਿੱਲੀ ਅਤੇ ਗੁਰੂਗ੍ਰਾਮ ਦਾ ਵੱਧ ਤੋਂ ਵੱਧ ਤਾਪਮਾਨ 27 ਡਿਗਰੀ ਸੈਲਸੀਅਸ ਰਿਹਾ, ਉੱਥੇ ਹਿਸਾਰ ਦਾ 28 ਡਿਗਰੀ ਸੈਲਸੀਅਸ ਅਤੇ ਚੰਡੀਗੜ੍ਹ ਦਾ ਵੱਧ ਤੋਂ ਵੱਧ ਤਾਪਮਾਨ 26 ਡਿਗਰੀ ਸੈਲਸੀਅਸ ਰਿਕਾਰਡ ਹੋਇਆ। ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਅੱਜ ਅੰਮ੍ਰਿਤਸਰ, ਲੁਧਿਆਣਾ ਅਤੇ ਪਟਿਆਲਾ ਤਿੰਨੋਂ ਹੀ ਸ਼ਹਿਰਾਂ ਦਾ ਤਾਪਮਾਨ 26 ਡਿਗਰੀ ਸੈਲਸੀਅਸ ਰਿਹਾ, ਜਦਕਿ 28 ਡਿਗਰੀ ਸੈਲਸੀਅਸ ਦੇ ਵੱਧ ਪਾਰੇ ਦੇ ਨਾਲ ਬਠਿੰਡਾ ਸਭ ਤੋਂ ਗਰਮ ਰਿਹਾ। ਪਹਾੜਾਂ ਦਾ ਰੁੱਖ ਕਰੀਏ ਤਾਂ ਰਾਜਧਾਨੀ 15 ਡਿਗਰੀ ਸੈਲਸੀਅਸ ਪਾਰੇ ਦੇ ਨਾਲ ਸ਼ਿਮਲਾ ਸਭ ਤੋਂ ਠੰਡਾ ਰਿਹਾ, ਜਦਕਿ ਧਰਮਸ਼ਾਲਾ ਦਾ ਵੱਧ ਤੋਂ ਵੱਧ ਤਾਪਮਾਨ ਅੱਜ 19 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ, ਤਾਂ ਮਨਾਲੀ ਦਾ ਪਾਰਾ ਅੱਜ 20 ਡਿਗਰੀ ਸੈਲਸੀਅਸ ਨੋਟ ਹੋਇਆ। ਉੱਥੇ ਜੰਮੂ ਕਸ਼ਮੀਰ ਦੀ ਰਾਜਧਾਨੀ ਸ੍ਰੀਨਗਰ ਦਾ ਤਾਪਮਾਨ ਅੱਜ 17 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਰਿਪੋਰਟ ਜ਼ਿਮਨ। ਤੇ ਹੁਣ ਗੱਲ ਕਰਾਂਗੇ ਸਾਡੇ ਅੱਜ ਦੇ ਉਸ ਸਵਾਲ ਦੀ ਜੋ ਅਸੀਂ ਤੁਹਾਨੂੰ ਪੁੱਛਿਆ ਸੀਗਾ। ਸਾਡਾ ਇਹਦਾ ਸਵਾਲ ਸੀਗਾ ਕਿ ਨਾਭਾ ਜੇਲ੍ਹ ਬ੍ਰੇਕ ਮਾਮਲੇ ਦੇ 8 ਦਿਨ ਲੰਘਣ ਦੇ ਬਾਅਦ ਵੀ ਫਰਾਰ ਕੈਦੀਆਂ 'ਚੋਂ ਸਿਰਫ ਇੱਕ ਦਾ ਫੜਿਆ ਜਾਣਾ ਕਿ ਪੁਲਿਸ ਦੀ ਨਾਕਾਮੀ ਜ਼ਾਹਰ ਕਰਦਾ ਹੈ? ਅਤੇ ਇਸ 'ਤੇ ਸਾਨੂੰ ਤੁਹਾਡਾ ਭਰਪੂਰ ਹੁੰਗਾਰਾ ਮਿਲਿਆ। 75% ਦਰਸ਼ਕਾਂ ਨੇ ਆਪਣੀ ਰਾਏ ਹਾਂ ਵਿੱਚ ਰੱਖੀ ਹੈ, ਜਦਕਿ 25% ਦਰਸ਼ਕਾਂ ਨੇ ਆਪਣੀ ਰਾਏ ਨਾ ਦੇ ਵਿੱਚ ਭੇਜੀ। ਪੰਜਾਬ 9 ਵਿੱਚ ਅੱਜ ਦੇ ਲਈ ਇੰਨਾ ਹੀ। ਦੇਵ ਚਾਸਤ, ਧੰਨਵਾਦ।